लो जी मेरे नाल ने अपना सोबिया खान मैडम जिहड़े बड़े टैलेंटेड एक्ट्रेस ने ते माशाल्लाह पूरी दुनिया ते इन्हां दा नाम है राशिद कमाल दा भी तुहानू पता ही है ते हसनैन वर्सटाइल एक्टर आ ते इन्हां दे कोलों इह पुछदे आ भी मैडम जिहड़ा लाकडाउन दा सिलसिला सी काफ़ी लोंग रहा वा ते किस तरह अमराद ए तुसी गुजारिया वा किस तरह इहनू सरवाइव किया किस तरह बस गुजारिया तो बहुत मुश्किल है और बहुत मुश्किल ही असीं मैनेज कीता अपनी प्रॉपर्टी दुकाना प्रॉपर्टी बहुत गड्डियां रेंट ते चलदियां असीं ते साडे को आ ही काम आ जिहड़ा कर रहे गोगा जी तुसी दसो असी थोड़े कोल इंटरव्यू थोड़ा करन दे हो गया नाजरीन काम के मैडम जड़ा वा मेनू मेरा ही इंटरव्यू शुरू जी तुसी कर रहे हो तुसी उनां दी इजाजत तो बगैर उनां दा मुंडा चुक ले मुंडा तुसी मैनू दसो के थोड़ा लॉकडाउन दे विच कैसा टाइम गुजरिया एक्चुअली ए मैं मेरा पंजाबी एक्चुअली ना तू का चुक चुक लीली तेरे वास्ते एक्चुअली नहीं बने चुक चुक लीली कह कु नवी गल कर एक्चुअली तेरे मुंह तुसी एक्चुअली कह रहे हो ना तुसी जुबान ते दंदी वडवा लेनी अच्छा दसो जी एक मिनट सुन लंदे हो सुन लो आई वांट टू से के ए यार वेखी यार आई वांट टू से ए मतलब कहता आई वांट टू से ज़कात फ्लू देनी आई वांट टू से मैं मजबूर हूँ मैं परेशान हूँ नहीं आप गोगा जी आपका भी तारफ होना चाहिए क्योंकि लॉकडाउन आपकी तरफ भी तो आया है सारी दुनिया की तरफ आया इधर लॉकडाउन ही है की है इधर हवरे डाउन लॉक आया इधर डाउन लॉक आया अच्छा तुसी गर्मी है सौन भादों का महीना वा पहले लॉकडाउन लॉकडाउन भी है गर्मी भी है गर्मी के लॉकडाउन दोवें कट्ठे हो गए ने घर के कोई एसी यूसी लगा वा नहीं जी एसी मेरे भाई के घर लगा थोड़ा जहा हटवा वा तो फिर उधरों पैप ले आ लॉकडाउन दा हर बंदे ते असर होया वा मेरा ए सी जरा मेरा टीवी दे नाल ज्यादा रिलेटेड काम सी ए टीवी सही करदा वा ए पिक्चर टू हेलो मैडम की होया मैं एक्टर हां एक्टर टीवी मरीज यार टीका ਤੁਹਾਡੇ ਨਾਲ ਐਕਟਰ ਆ ਮੈਡਮ ਟੀਵੀ ਦਾ ਮੈਂ ਤੁਸੀਂ ਟੁਰ ਟੀ ਯਾਰ ਨਾ ਹਸਾਓ ਯਾਰ ਤੇਰੇ ਨੈਣ ਨਕਸ਼ੀ ਹੋਆ ਕਿ ਜਾਂ ਟੀਵੀ ਛੱਡਣਾ ਹੈ ਜਾਂ ਟੀਵੀ ਲੈਣ ਆਇਆ ਗੋਗਾ ਜੀ ਤੇਰੇ ਵਿੱਚ ਆਉਣ ਵਾਲੇ ਨੈਣ ਨਕਸ਼ ਨਹੀਂ ਹੈ ਰਾਸ਼ਿਦ ਸਾਹਿਬ ਤੁਸੀਂ ਮੈਡਮ 24 ਤੇ ਤੁਸੀਂ ਅਭਿਨੰਦਨ ਨਹੀਂ ਦੇ ਕੀ ਕਰ ਗਏ ਉਹ ਬੰਦੇ ਨੇ ਪਿੱਛੇ ਗੱਲ ਬੜੀ ਅੱਛੀ ਕੀਤੀ ਕਹਿੰਦਾ ਇਹਦਾ ਟੀਵੀ ਨਾਲ ਕੋਈ ਤਲਕ ਨਹੀਂ ਸਿਰਫ ਟੀਵੀਆਂ ਦਾ ਰਿਮੋਟ ਵੇਚਦਾ ਵਾ ਇਹ 70 ਰੁਪਏ 80 ਰੁਪਏ ਆ महसूस की कर रहा है खलोता तेरी अपनी बुढ़ी तेरे निशान लाया वा तेन लागे बिल्कुल नहीं लगन देते सोबिया खान इस टाइम सुपर स्टार है जी तेरी इस टाइम बिल्कुल लागे खलोती है तेरी की फीलिंग है लॉकडाउन छड़ दे मैंने तू अपना दस यार तुसी ये देख लो भी जिवें पहले टाइम किसी गरीब नु शराब दा जैकल मिले हो तो किन्ना खुश होगा ये इस टाइम इन्ना खुश है मैडम सोबिया खान मैडम सोबिया खान किन्नियां प्यार वालियां गल्लां करदा वा चलो एदियां भी दिल दियां पूरियां होनी चाहीदियां लो जी गुप्ता जी करो हाँ जी मैडम किस तरह अमराज तुसी माशाल्लाह पढ़े लिखे भी लगते हो लगते भी होवोंगे भी ये भी कोई नहीं ऐसा इशू अच्छा जी लगते यार पंजाबी आ की होया सनैन तू तो ऐ जिवें बीएससी की एग्रीकल्चर तू सिर्फ यूनिवर्सिटी के लागों की लंघदा वा हाँ
ਸਮਝਦਾ ਨਾ ਯੂਨੀਵਰਸਿਟੀ ਪੜਾ ਕੀ ਕਰਦਾ ਉਹ ਯੂਨੀਵਰਸਿਟੀ ਦਰਖਤਾਂ ਨੂੰ ਛੱਤ ਨਹੀਂ ਲੱਗਦੇ ਮੱਖੀਆਂ ਦੇ ਇਹ ਯੂਨੀਵਰਸਿਟੀ ਤੇ ਤੂੰ ਕੋਲੋਂ ਲੰਘਦਾ ਵਾ ਇਹਦਾ ਉੱਥੇ ਬਿਜ਼ਨਸ ਆ ਉਹ ਜਿਹੜੇ ਬਾਹਰ ਉਹ ਜਿਹੜੀ ਲੈ ਕੇ ਬੈਠੇ ਨਹੀਂ ਹੁੰਦੇ ਫੇਫੜੇ ਲੈ ਕੇ ਬੈਠੇ ਹੁੰਦੇ ਉਹ ਸਾਰਾ ਇਹਦਾ ਕੰਮ ਆ ਯਾਰ ਪਤਾ ਕੀ ਹੈ ਜਿਹੜਾ ਮੈਡਮ ਐਂਕਰ ਪਰਸਨ ਆ ਨਾ ਉਹਦੀ ਰਿਸਪੈਕਟ ਕਰੀਦੀ ਹੁੰਦੀ ਆ ਉਸਨੇ ਐਂ ਤੇ ਜਿਹੜਾ ਨਹੀਂ ਨਹੀਂ ਲੋ ਨਾਜ਼ਰੀਨ ਵੱਡਾ ਹੀ ਕੰਮ ਹੋ ਗਿਆ ਸੋਬੀਆ ਬਹੁਤ ਵੱਡੇ ਐਕਟਰ ਤੇ ਮਰਾਦ ਉਹਨਾਂ ਨੇ ਅਦਬ ਕੀਤਾ ਵੈਸੇ ਕੀਤਾ ਜਾਲੀ ਆ ਜਾਲੀ ਕੀਤਾ ਸਹੀ ਕੀਤਾ ਅਦਬ ਹਸਨੈਨ ਭਾਈ ਤੁਹਾਨੂੰ ਕਾਮੇਡੀ ਮਾਸ਼ਾਅੱਲਾ ਬਹੁਤ ਚੜ੍ਹਦੀ ਆ ਬੜਾ ਮੇਰੀ ਗੱਲ ਸੁਣ ਬੜਾ ਕਚੀਚੀ ਚੜ੍ਹਦੀ ਬੜਾ ਠੁੱਡ ਮਾਰ ਕੇ ਚੈਬ ਖੋਲਿਆ ਹੁੰਦਾ ਵਾ ਮੈਂ ਗੱਲ ਕਰਦਾ ਅੱਛਾ ਮੈਡਮ ਮੈਡਮ ਥੋੜਾ ਜਿਹਾ ਬੀ ਸੀਰੀਅਸ ਬਣਾ ਤੁਸੀਂ ਇਹ ਦੱਸਣਾ ਵਾ ਵੀ ਲਾਕਡਾਊਨ ਚ ਵੈਸੇ ਚਲਾਣਾ ਚਾਹੀਦਾ ਸੀ ਅਸੀਂ ਉਂਝ ਚਲਾ ਲੈਂਦੇ ਸਾਡੀ ਇਹਦਾ ਵੀ ਲੰਘਾ ਦਿੱਤੀਆਂ ਨੇ ਤੁਹਾਡੇ ਕੋਲ ਫੋਨ ਤੁਹਾਡੇ ਕੋਲ ਕੋਈ ਨਹੀਂ ਸੀ ਓਦਾਂ ਹੀ ਕਿਉਂ ਨਹੀਂ ਚੱਲਿਆ ਬੰਦਾ ਕਾਲ ਕਰ ਲੈਂਦਾ ਵਾ ਫੇਰ ਵੀ ਓਦਾਂ ਹੀ ਚੱਲੇ ਜਿੱਦਾਂ ਲਾਕਡਾਊਨ ਚ ਚੱਲਿਆ ਸੀ ਕਾਲ ਕਿਹਨੂੰ ਕਰਨੀ ਸੀ ਰਾਜ ਜਿਹੜੇ ਤੁਹਾਡੇ ਫੈਨਸ ਨੇ ਉਹਨਾਂ ਨੂੰ ਬੰਦਾ ਕਹਿੰਦਾ ਵਾ ਕਿ ਮੈਂ ਇਹ ਆ ਮੇਰੀ ਮੁਸ਼ਕਲ ਵਾ ਉਹ ਫਿਰ ਉਹ ਇੱਕ ਦੂਸਰੇ ਨਾਲ ਸਪੋਰਟ ਕਰਦੇ ਨਹੀਂ ਨਹੀਂ ਇਸ ਤਰ੍ਹਾਂ ਦੇ ਕੋਈ ਨਹੀਂ ਹੁੰਦੇ ਜਿਹੜੇ ਮੁਸ਼ਕਲ ਵਕਤ ਆ ਬਹੁਤ ਸਾਰੇ ਐਕਟਰ ਆ ਇਹਨਾਂ ਨੇ ਕਹਿੰਦੇ ਜੀ ਸਾਡੇ ਨਾਲ ਜ਼ੁਲਮ ਬੜਾ ਹੋਇਆ ਜੀ ਸਾਡੇ ਨਾਲ ਸੁਨੇਹਾ ਨਹੀਂ ਬਹੁਤ ਇੱਥੇ ਬਗਲੀ ਪਾ ਕੇ ਫਿਰਦਾ ਰਿਹਾ ਝਾਂਗ ਬਾਜ਼ਾਰ ਅਮਾਨਾ ਤੇ ਹੁਣ ਅਤੇ ਹੁਣ ਥੋੜਾ ਜਿਹਾ ਪਛਾਣਿਆ ਗਿਆ ਇਹਦੀ ਤੇ ਰੰਗ ਰੂਪ ਉੱਡੇ ਪਏ ਸੀ ਇਹਦੇ ਲਾਕਡਾਊਨ ਚ ਬੁਰਾ ਹਾਲ ਮੈਡਮ ਆ ਦੇਖ ਇਹ ਬਾਈ ਨੇਚਰ ਹੈ ਇਹ ਜਿਹੜਾ ਤੇ ਇਹ ਦੇਖੋ ਤੁਸੀਂ ਇਹਨੂੰ ਹੁਣ ਥੋੜਾ ਜਿਹਾ ਨਾ ਸੈਟਮੈਟ ਹੋਇਆ ਵਾ ਆ ਜਿਹੜਾ 4 ਮਹੀਨੇ ਦੇ ਲੱਗੇ ਆ ਨਾ ਪਿਛਲੇ ਬਹੁਤ ਬੁਰਾ ਹਾਲ ਸੀ ਮਾਠਾ ਟਰੋਜ਼ਰ ਲੰਡੇ ਦਾ ਇਹਨੇ ਟਰੋਜ਼ਰ ਪਾਇਆ ਹੁੰਦਾ ਸੀ ਬਹੁਤ ਮਾੜੀ ਕਿੱਟ ਪਾ ਕੇ ਇੱਕਦਮ ਹਰ ਬੰਦਾ ਇੱਥੇ ਨਾ ਰਹਿਮ ਕਰਨ ਨੂੰ ਫਿਰਦਾ ਸੀ ਇਸ ਗੱਲੋਂ ਆ ਲਾਕਡਾਊਨ ਚ ਪਰੇਸ਼ਾਨ ਰਿਹਾ ਵਾ ਯਾਰ ਮੈਂ ਜੇ ਮੈਨੂੰ ਕੋਈ ਕੰਮ ਕਰਨਾ ਪੈ ਗਿਆ ਖਾਣ ਪੀਣ ਦਾ ਸੌਦਾ ਤਾਂ ਮੈਂ ਕੋਈ ਵੇਚ ਨਹੀਂ ਸਕਦਾ ਇਹ ਹੈ ਵੀ ਕੋਈ ਸੁੱਕਾ ਕੰਮ ਹੋਵੇ ਕੋਈ ਇੱਦਾਂ ਦਾ ਕੰਮ ਕਰੇਗਾ ਗੋਗਾ ਗੋਗੇ ਦਾ ਕੰਮ ਇਹ ਹੋ ਸਕਦਾ ਕਿ ਸਿਗਟਾਂ ਦੇ ਟੋਟਿਆਂ ਦਾ ਕੰਮ ਸ਼ੁਰੂ ਕਰਨ ਲੱਗਾ ਸੀ ਪਹਿਲੇ ਇਹਨੇ ਕਹਿੰਦਾ ਮੇਰਾ ਨਹੀਂ ਉਹ ਕਰਦਾ ਮੈਂ ਸਿਗਟਾਂ ਦੇ ਟੋਟਿਆਂ ਦਾ ਕਰਦਾ ਓਹੋ ਇਹ ਤਾਂ ਪਤਾ ਅੱਛਾ ਕੰਮ ਆ ਉਹ ਪਤਾ ਕੀ ਆ ਲੋ ਸੀਰੀਅਸ ਗੱਲਾਂ ਕਰਨ ਲੱਗ ਗਏ ਮੇਰਾ ਦਿਲ ਦੁਖੀ ਹੋ ਰਿਹਾ ਫੈਸਲਾਬਾਦ ਮਨਰਵਾ ਸਿਨੇਮੇ ਦੇ ਵਿੱਚ ਕੰਮ ਮਨਰਵਾ ਥੀਏਟਰ ਦੇ ਵਿੱਚ ਸਾਡੇ ਜਿਹੜਾ ਵਾ 10 ਅਗਸਤ ਤੋਂ ਡਰਾਮੇ ਓਪਨ ਹੋਏ ਨੇ ਤੇ ਅਸੀਂ ਸਾਰੇ ਫਨਕਾਰ ਆਰਟਿਸਟ ਬੜੇ ਖੁਸ਼ ਹਾਂ ਕਿ ਯਾਰ ਸ਼ੁਕਰ ਅੱਲਾ ਦਾ ਅੱਲਾ ਤਾਲਾ ਨੇ ਦੁਬਾਰਾ ਸਾਡੇ ਸਾਰਿਆਂ ਦਾ ਰੋਜ਼ਗਾਰ ਜਿਹੜਾ ਬਹਾਲ ਕਰ ਦਿੱਤਾ ਤੇ ਕਾਫੀ ਲੋਕ ਸਭ ਤੋਂ ਜ਼ਿਆਦਾ ਸ਼ੁਕਰੀਆ ਅਦਾ ਕਰਦੇ ਹਾਂ ਅੱਛਾ ਮੈਡਮ ਲਾਕਡਾਊਨ ਤੋਂ ਹਟ ਕੇ ਕਰੋਨਾ ਤੋਂ ਹਟ ਕੇ 4 ਮਹੀਨੇ ਤੋਂ ਇੱਕ ਤੁਸੀਂ ਪੜ੍ਹੇ ਲਿਖੇ ਹੋ ਮਾਸ਼ਾਅੱਲਾ ਲੱਗਦੇ ਐਜੂਕੇਸ਼ਨ ਤੁਹਾਡੀ ਠੀਕ ਆ ਤੇ ਇੱਕ ਪਰਸਨਲ ਸਵਾਲ ਇਹ ਆ ਵੀ ਪਿਆਰ ਦੀ ਡੈਫੀਨੇਸ਼ਨ ਕੀ ਆ ਤੁਹਾਡੇ ਸਾਹਮਣੇ ਤੁਹਾਡੇ ਨਜ਼ਦੀਕ ਪਿਆਰ ਕੀ ਹੈ ਕੁਛ ਵੀ ਨਹੀਂ ਤੁਹਾਡੇ ਨਜ਼ਦੀਕ ਇੱਕ ਦਫਾ ਹੋ ਸਕਦਾ ਸਾਡੀ ਫੀਲ ਚ ਹਜ਼ਾਰ ਦਫਾ ਹੋ ਸਕਦਾ ਸੋਬੀਆ ਦੇ ਕਹਿਣ ਦਾ ਮਕਸਦ ਆ ਕਿ ਪਿਆਰ ਕੁਛ ਵੀ ਨਹੀਂ ਨਫ਼ਰਤ ਤੇ ਵੱਟ ਤੇ ਪਈ ਨਫ਼ਰਤ ਜਿਵੇਂ ਆ ਹੀ ਪਈ ਹੈ ਪਿਆਰ ਮੈਡਮ ਪਲਾਨ ਕੀਤਾ ਜਾਂਦਾ ਜਾਂ ਹੋ ਜਾਂਦਾ ਨਹੀਂ ਹੋ ਜਾਂਦਾ ਤੇ ਤੁਹਾਨੂੰ ਕਿਤੇ ਹੋਇਆ ਹੋਵੇ ਨਹੀਂ ਮੈਨੂੰ ਹਾਲੇ ਜ਼ਿੰਦਗੀ ਦੇ ਵਿੱਚ ਤੁਸੀਂ ਹੁਣ ਆਪਣੇ ਵਾਸਤੇ ਮੈਨੂੰ ਕਲੀਅਰ ਨਾ ਕਰੋ ਤੁਸੀਂ ਰਹਿਣ ਦਿਓ ਸਾਡੀ ਜ਼ਿੰਦਗੀ ਆ ਨਾਜ਼ਰੀਨ ਸੋਬੀਆ ਖਾਨ ਨਾਲ ਗੱਲ ਮੁਕੰਮਲ ਹੋ ਗਈ ਆ ਤੇ ਜੀ ਮੈਡਮ ਥੈਂਕ ਯੂ ਬਹੁਤ ਸ਼ੁਕਰੀਆ ਬੰਡਲ ਆਫ ਥੈਂਕਸ ਪਰ ਮਸਾਜ ਕਰਾ ਲੈਣਾ ਸੁਭਾ